खास आ सीन है, ये कोई एनिवर्सरी तो ओदी हुंदी है जदों पहला ब्याह होया हो भी एनिवर्सरी जिहड़ी है पहला हुंदी है ब्याह बाद च हुंदा एक पास कहिंदे एक साडी बढ़दी नहीं कहिंदे कुटदे आ मारदे आ तुहाडा पानी खत्म हो जांदा आ दूजे पास कहिंदे तुसीं कृष्ण नूं प्यार भी करदे आ आई डोंट नो तुसीं आई डोंट नो तुसीं की करदे आ मेरा नहीं नहीं इन्हां ने मैनूं ब्लैकमेल करके रख्या उत्ते पासपोर्ट रख लिया कहिंदी मैं तेरा पासपोर्ट फाड़ दां कही नहीं है मतलब जो हुंदा है फ्रीडम ऑफ स्पीच शुरू करन जा रहे हैं मीनाक्षी पार्टिसिपेट करनगे जगेश अते डॉली चोपड़ा जिन्होंने सानू अप्रोच किया अते स्टोरी दे विच कुछ एलीगेशन लाई जबकि मीनाक्षी ने साफ स्पष्ट किया कि ये एलीगेशन जिहड़े ने बिल्कुल गलत ने अते ये केस जिहड़ा कोर्ट दे विच है असीं गलबात करदे हां अते इस स्टोरी दा ये आखिरी भाग पेश करन जा रहे हां साडा मकसद किसी नूं डैमेज करना नहीं है ये इन्हां दे अपने निजी विचार ने पर असी यह भी चाहते कि कोई व्यक्ति आण के किसी ऐसे एलीगेशन ला दे जिहड़े कि उसनों प्रूव करने बिल्कुल मुश्किल होण और साडा सहमत होना ना होना कोई जरूरी नहीं है साडे वास्ते मीनाक्षी जी भी सर दे ताज ने अते दूजे परिवार भी जिन्हां नाल सत्कार करते हैं मिलाई तो जगेश ने जगेश वेलकम टू शो सत श्रीकाल जी जगेश तुसीं जो मैं पुछांगा तुसीं सिर्फ उन्ना ही जवाब दोगे जो मैं कहांगा उदो ही तुसी गल करोगे जगेश तुहाडी उम्र किन्नी है 47 है 47 शादीशुदा हो जी मैं शादीशुदा सीगा पहला ओनली डिवोर्स है जी किन्ने बच्चे दे बाप हो दो जी दो बच्चे दूसरे पासे मेरे लाइन च इस वेले इन्हां ने सिस्टर जिन्हां ने इन्हां नूं अमेरिका विच लैके आंदा जगेश तुसी केड़े शहर च रहिंदे हो अमेरिका दे मैं रह रहा इंडियाना फिलहाल हां जी इंडियाना इंडियाना इंडियानापोलिस हां जी की काम की करदे हो ट्रक चलाना जी जी मेहनत करदे हो बड़ी चंगी गल है जी हां जी ओके बड़ी चंगी गल है मेहनत करदे हो और थोड़े सिस्टर दूजे पासे ने और डॉली चोपड़ा डॉली जी लाइन ते हो जी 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 आप जी का स्वागत है प्रॉब्लम की डॉली जी नु पंजाबी कट हुंदी है और साडी तीसरी लाइन ते इस वेले साडे सिर दे ताज मीनाक्षी जी ने मीनाक्षी जी वेलकम टू शो मीनाक्षी जी आप लाइन पर हो मीनाक्षी जी लाइन पर हो आप जी इवनिंग सर सत श्रीकाल टू ऑल सर प्लीज ध्यान दियो मैं बार बार रिपीट कर रहा थोड़ा नाम वेलकम टू शो मीनाक्षी जी थोड़ा स्वागत है पंडित दस्या जो आए थी सब तो पहला मेनू इन्हां दी फ्रेंड ने मिलवाया फेसबुक ते वेख के कहिंदे जी साडे कोल इक रिश्ता हैगा ठीक है मैं कहा हाँ जी मेरी सिस्टर नु इन्हां ने कॉन्टैक्ट किया उस तो बाद मैनू कॉन्टैक्ट किया उस तो बाद इन्हें कहा जी उत्थे एक रिश्ता हैगा तुसी वेख लो ते जे तुहानू कोई पसंद आए तो मैं कहा जी कोई गल नहीं देख लांगे पहला इन्हां ने गलबात कराई उस तो बाद इन्हां ने मैनू कहा जी तुसी एक पैसे कित्थे आ जाओ तुहानू उत्थे मिलवा देनी आ मैं कहा ठीक है इन्हां ने कहा श्रीलंका आ जांदे आ मैं कहा चलो श्रीलंका आ जांगे ठीक है मैं आपदी फैमिली नू किसी नू गल नहीं कीती तुसी श्रीलंका नू प्रेफर क्यों तुसी श्रीलंका नू प्रेफर क्यों कीता अपना देश छड्ड के भारत छड्ड के श्रीलंका गए पहली बार कितना समय रहे कितना समय रहे आप श्रीलंका जाने तो पहला मीनाक्षी जी ने कितना समय गल्लां करदे रहे टेलीफोन ते व्हाट्सएप ते व्हाटएवर
ਹੁੰਦੀ ਰਹੀ ਹੈ ਮੇਰੇ ਖਿਆਲ 2 ਮਹੀਨੇ ਦੋ ਮਹੀਨੇ ਤੁਸੀਂ ਐਗਰੀ ਹੋ ਗਏ ਇੱਕ ਦੂਜੇ ਨੂੰ ਮੈਂ ਤੁਸੀਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪਏ ਤੁਸੀਂ ਪਿਆਰ ਵਿੱਚ ਡੁੱਬ ਗਏ ਇੱਕ ਦੂਜੇ ਦਾ ਸਤਿਕਾਰ ਕਰਨ ਲੱਗ ਪਏ ਤੁਸੀਂ ਐਗਰੀ ਹੋ ਗਏ ਵਿਆਹ ਕਰਾਉਣ ਨੂੰ ਹਾਂਜੀ ਹਾਂਜੀ ਸਾਡੀ ਇਹ ਵੀ ਇੱਕ ਦੂਜੇ ਦੇ ਵਿਚਾਰ ਮਿਲ ਜਾਣਗੇ ਪਸੰਦ ਆ ਜਾਣਗੇ ਤਾਂ ਫਿਰ ਵਿਆਹ ਅਸੀਂ ਕਰ ਲਾਂਗੇ ਕਿਉਂਕਿ ਮੈਂ ਕਹਿੰਦਾ ਸੀ ਵੀ ਠੀਕ ਹੈ ਅਗਰ ਸਾਡਾ ਵਿਚਾਰ ਮਿਲ ਜਾਂਦਾ ਸਭ ਕੁਝ ਹੋ ਜਾਂਦਾ ਹੈ ਜਾਂ ਇਨ ਫਿਊਚਰ ਅਸੀਂ ਕਰ ਲਾਂਗੇ ਤੁਸੀਂ 2 ਮਹੀਨੇ ਗੱਲਬਾਤ ਕੀਤੀ ਤਾਂ ਜਿਸ ਵਿਚਾਰ ਮਿਲੇ ਕਰਕੇ ਤਦੇ ਹੀ ਤੁਸੀਂ ਫਲਾਈ ਕਰਕੇ ਗਏ ਹੋ ਔਰ ਤੁਸੀਂ ਇਹ ਤੈਅ ਕਰ ਲਿਆ ਸੀ ਕਿ ਆਪਾਂ ਵਿਆਹ ਕਰਾਵਾਂਗੇ ਸ੍ਰੀਲੰਕਾ ਜਾਣ ਤੋਂ ਪਹਿਲਾਂ ਨਹੀਂ ਨਹੀਂ ਅਜਾ ਕੁਛ ਨਹੀਂ ਸੀ ਵਿਆਹ ਕਰਾਵਾਂਗੇ ਇਹਨਾਂ ਨੇ ਕਿਹਾ ਸੀਗਾ ਜੋ ਵੀ ਹੋਏਗਾ ਅਸੀਂ ਤੋਂ ਪਹਿਲਾਂ ਮਿਲਾਂਗੇ ਪਹਿਲਾਂ ਕੌਣ ਵਿਆਹ ਕਰਾ ਲੇਗਾ ਸਿੱਧਾ ਜੀ ਆ ਕੇ ਪਹਿਲਾਂ ਤਾਂ ਮਿਲੇਗਾ ਨਾ ਗੱਲਬਾਤ ਕਰੇਗਾ ਸਿੱਧਾ ਕਿਵੇਂ ਵਿਆਹ ਹੋ ਜਾਏਗਾ ਆਂਦੇ ਨਾਲ ਹੀ ਜਗੇਸ਼ ਜੀ ਵਾਚ ਯੋਰ ਲੈਂਗੁਏਜ ਆਮ ਟਾਕਿੰਗ ਟੂ ਯੂ ਬਿਹੇਵੀਅਰ ਤੁਹਾਡਾ ਠੀਕ ਨਹੀਂ ਹੈ ਮੇਰੇ ਨਾਲ ਗੱਲ ਕਰਨ ਲਈ ਪਲੀਜ਼ ਬੀ ਸਟ੍ਰੇਟ ਫਾਰਵਰਡ ਮੈਂ ਕਹਿ ਰਿਹਾ ਸੀ ਆਈ ਐਮ ਟੈਲਿੰਗ ਯੂ ਸਟ੍ਰੇਟ ਫਾਰਵਰਡ ਪਲੀਜ਼ ਲਿਸਨ ਟੂ ਮੀ ਬੀ ਕੇਅਰਫੁਲ ਵਾਚ ਯੋਰ ਬਿਹੇਵੀਅਰ ਨਹੀਂ ਮੈਂ ਸਹੀ ਬੋਲ ਮੈਂ ਤਾਂ ਚਲੋ ਤੁਹਾਡੀ ਗੱਲ ਮੈਂ ਸਮਝ ਗਿਆ ਮੈਂ ਕਿਹਾ ਸਿੱਧਾ ਸਾਡੀ ਕੋਈ ਗੱਲ ਨਹੀਂ ਹੋਈ ਸੀ ਯੂ ਟਾਕਿੰਗ ਟੂ ਜਰਨਲਿਸਟ ਪਲੀਜ਼ ਵਾਚ ਯੋਰ ਬਿਹੇਵੀਅਰ ਸੇ ਸੌਰੀ ਟੂ ਮੀ ਅਦਰਵਾਈਜ਼ ਆਈ ਕੈਨਟ ਪ੍ਰੋਸੀਡ ਦਿਸ ਮੈਟਰ ਓਕੇ ਸੌਰੀ ਮੈਂ ਸੌਰੀ ਫੀਲ ਕਰਦਾ ਤੁਹਾਨੂੰ ਜੇ ਬੁਰਾ ਲੱਗਿਆ ਹੋਏਗਾ ਤਾਂ ਗੱਲ ਦਾ ਮੈਂ ਕਦੇ ਮੇਰੀ ਅਜੀ ਮਨਸ਼ਾ ਨਹੀਂ ਵੀ ਕਿਸੇ ਨੂੰ ਕੋਈ ਬੁਰਾ ਲੱਗੇ ਮੈਂ ਤਾਂ ਸਿੱਧਾ ਇਹ ਕਰ ਰਿਹਾ ਸੀ ਤੁਸੀਂ ਸ੍ਰੀਲੰਕਾ ਗਏ 5 ਦਿਨ ਰਹੇ 5 ਦਿਨ ਦੇ ਵਿੱਚ ਤੁਸੀਂ ਕੀ ਫੈਸਲਾ ਹੈ ਆਪਣੀ ਜ਼ਿੰਦਗੀ ਦਾ 5 ਦਿਨ ਇਹ ਵਾਪਸ ਇੰਡੀਆ ਚਲੇ ਗਏ ਤੁਸੀਂ ਵਾਪਸ ਕੈਨੇਡਾ ਆ ਗਏ ਅਮਰੀਕਾ ਆ ਗਏ ਆਮ ਰਾਈਟ ਹਾਂਜੀ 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 ਅੱਛਾ ਤੁਸੀਂ 5 ਦਿਨ ਦੇ ਵਿੱਚ ਕੀ ਫੈਸਲਾ ਹੈ ਜ਼ਿੰਦਗੀ ਦਾ ਦੋਨੇ ਜਾਣੇ ਨੇ ਅਸੀਂ ਕਿਹਾ ਸੀ ਵੀ ਚਲੋ ਅਸੀਂ ਆਵਾਂਗੇ ਉੱਥੇ ਇੰਡੀਆ ਤੇ ਜੋ ਇਹਨਾਂ ਨੇ ਕਿਹਾ ਸੀ ਸਾਡੀ ਜੋ ਵੀ ਗੱਲਬਾਤ ਹੋਏਗੀ ਮੈਂ ਆਪਦੇ ਘਰਦਿਆਂ ਨੂੰ ਦੱਸਾਂਗਾ ਜੇ ਉਹਨਾਂ ਨੂੰ ਆਪਣਾ ਅੱਗੇ ਦਾ ਆਪਣਾ ਰਿਸ਼ਤਾ ਅਗਰ ਵਧੀਆ ਚੱਲੇਗਾ ਮਨਜ਼ੂਰ ਹੋ ਜਾਏਗਾ ਤੇ ਆਪਾਂ ਦੋਨੋਂ ਇਨ ਫਿਊਚਰ ਸ਼ਾਦੀ ਕਰ ਲਾਂਗੇ ਤੇ ਮੈਂ ਉੱਥੇ ਇਹਨਾਂ ਨੂੰ ਕਹਿਤਾ ਸੀ ਮੇਰਾ ਅਜੇ ਤਾਈਂ ਡਿਵੋਰਸ ਨਹੀਂ ਹੋਇਆ ਜਦੋਂ ਮੇਰਾ ਡਿਵੋਰਸ ਫਾਈਨਲ ਹੋ ਜਾਏਗਾ ਉਸ ਤੋਂ ਬਾਅਦ ਆਫਟਰ ਡਿਵੋਰਸ ਆਪਾਂ ਮੈਰਿਜ ਕਰ ਲਾਂਗੇ ਤੁਸੀਂ ਸ੍ਰੀਲੰਕਾ ਜਾਣ ਤੋਂ ਪਹਿਲਾਂ ਦੱਸ ਚੁੱਕਾ ਸੀ ਕਿ ਤੁਸੀਂ ਮੈਰਿਡ ਹੋ ਦੋ ਬੱਚਿਆਂ ਦੇ ਬਾਪ ਹੋ ਤੁਹਾਡੀ ਵਾਈਫ ਜਿਹੜੀ ਇੰਡੀਆ ਵਿੱਚ ਰਹਿੰਦੀ ਆ ਔਰ ਤੁਹਾਡਾ ਡਿਵੋਰਸ ਨਹੀਂ ਹੋਇਆ ਸਾਰਾ ਕੁਝ ਤੁਸੀਂ ਦੱਸ ਚੁੱਕੇ ਸੀ ਪਹਿਲਾਂ ਹੀ ਬਿਲਕੁਲ ਬਿਲਕੁਲ ਜੀ ਉਹਨਾਂ ਨੂੰ ਵੀ ਹੈਗੀ ਜਿਹੜੀ ਨਾਲ ਆਈ ਸੀ ਉਹਨੂੰ ਸਾਰਾ ਪਤਾ ਸੀ ਉਹ ਤਾਂ ਮੈਨੂੰ ਬਚਪਨ ਤੋਂ ਜਾਣਦੀ ਓਕੇ ਜਗੇਸ਼ ਜੀ ਤੁਸੀਂ ਆਪਣੀ ਤੁਹਾਡੀ ਸਿਸਟਰ ਵੱਡੀ ਤੁਹਾਡੀ ਸੀ 4 ਭੈਣਾਂ ਨੇ ਆਪ ਜੀ ਦੀਆਂ ਤੇ ਤੁਸੀਂ 4 ਭੈਣਾਂ ਦੇ ਇੱਕ ਸਤਿਕਾਰਯੋਗ ਵੀਰ ਹੋ ਛੋਟੇ ਭਰਾ ਹੋ ਜਾਂ ਮਿਡਲ ਵਿੱਚ ਹੋ ਆਈ ਡੋਂਟ ਨੋ ਛੋਟੇ ਆਪ ਜੀ ਸੋ ਆਪ ਜੀ ਦੀ ਸਿਸਟਰ ਨੇ ਸਟਰਗਲ ਕਰਕੇ ਤੁਹਾਨੂੰ ਅਮਰੀਕਾ ਵਿੱਚ ਮੰਗਾਇਆ ਅਤੇ ਤੁਹਾਡੀ ਵਾਈਫ ਨੇ ਰਿਫਿਊਜ਼ ਕਰਤਾ ਸ਼ੀ ਡੋਨਟ ਵਾਂਟ ਟੂ ਕਮ ਟੂ ਅਮਰੀਕਾ ਆਈ ਡੋਂਟ ਨੋ ਵਟਸ ਰੀਜ਼ਨ ਉਹਨਾਂ ਨੇ ਮੈਨੂੰ ਦੱਸਿਆ ਡਿਟੇਲ ਦੇ ਵਿੱਚ ਔਰ ਬੱਚੇ ਵੀ ਉਹ ਅਮਰੀਕਾ ਆ ਗਿਆ ਪਰ ਉਹ ਆਪ ਨਹੀਂ ਆਈ ਸੋ ਤੁਸੀਂ ਆਪਣੀ ਸਿਸਟਰ ਨਾਲ ਗੱਲਬਾਤ ਕੀਤੀ ਸੀ ਕਿ ਮੈਂ ਕਿਸੇ ਲੜਕੀ ਨੂੰ ਪਿਆਰ ਕਰਦਾ ਤੂੰ ਉਹਨੂੰ ਵੇਖਣ ਚੱਲੇ ਸ੍ਰੀਲੰਕਾ ਨਹੀਂ ਕਿਸੇ ਨੂੰ ਨਹੀਂ ਦੱਸਿਆ ਉਸ ਵੇਲੇ ਦੱਸਿਆ ਨਹੀਂ ਸੀਗਾ ਤੁਸੀਂ ਨਹੀਂ ਸੋ ਤੁਸੀਂ ਕਦੋਂ ਦੱਸਿਆ ਆਪਣੀ ਸਿਸਟਰ ਨੂੰ ਕਦੋਂ ਦੱਸਿਆ ਆਪਣੀ ਡੋਲੀ ਨੂੰ ਉਹ ਮੈਂ ਇਹਨਾਂ ਦੇ ਕੋਈ ਮੈਸੇਜ ਕੀਤਾ ਸੀ ਮੀਨਾਕਸ਼ੀ ਨੇ ਇਹਨਾਂ ਦੇ ਲੜਕੇ ਦੇ ਕੋਈ ਕਮੈਂਟ ਕੀਤਾ ਸੀ ਉੱਥੋਂ ਧੀਰੇ ਧੀਰੇ ਗੱਲ ਇਹਨਾਂ ਦੇ ਕੋਈ ਆ ਕੌਣ ਹੈ ਫਿਰ ਇਹਨਾਂ ਨੇ ਉਹਨੂੰ ਪੜਤਾਲ ਕੀਤੀ ਤੇ ਫਿਰ ਥੋੜਾ ਜਿਹਾ ਹਿੰਟ ਮਿਲ ਗਿਆ ਇਹਨਾਂ ਨੂੰ ਤਾਂ ਇਹਨਾਂ ਨੇ ਉਹਦੀ ਫੋਟੋ ਕੋਈ ਫੇਸਬੁੱਕ ਤੇ ਪਾਈ ਹੋਈ ਸੀ ਫਿਰ ਇਹਨਾਂ ਨੇ ਉੱਥੋਂ ਫੋਲੋ ਕੀਤਾ ਉਹਨੂੰ ਤੁਸੀਂ 5 ਦਿਨ ਜਦੋਂ ਜੀ ਆਪ ਜੀ ਜਦੋਂ ਜਗੇਸ਼ ਜੀ ਰਹੇ ਹੋ ਉੱਥੇ ਆਪਣੇ ਸ੍ਰੀਲੰਕਾ ਦੇ ਵਿੱਚ ਤਾਂ ਤੁਸੀਂ ਸਰੀਰਕ ਆਪਣੀ ਰਿਲੇਸ਼ਨਸ਼ਿਪ ਕਾਇਮ ਕਰ ਲਿਆ ਸੀਗਾ ਹਾਂਜੀ ਹਾਂਜੀ ਇਹ ਤਾਂ ਪਹਿਲੇ ਦਿਨ ਹੀ ਜਿਸ ਦਿਨ ਮੈਂ ਉਤਰਿਆ ਸੀ ਉਸੇ ਟਾਈਮ ਹੀ ਰਿਲੇਸ਼ਨ ਮੇਰੇ ਸਾਡੇ ਕਮਰੇ ਦੋਨਾਂ ਦੇ ਵੱਖ ਵੱਖ ਸੀਗੇ ਫਿਰ ਉਸ ਟਾਈਮ ਮੇਰੇ ਕਮਰੇ ਚ ਆ ਗਏ ਸੀ ਤੇ ਇਹਨਾਂ ਨੇ ਮੈਂ 27 ਫਰਵਰੀ ਨੂੰ ਗਿਆ ਸੀ ਤੇ ਫਿਰ ਉਹ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਠੀਕ ਹੈ ਆਪਾਂ ਨੂੰ ਪਸੰਦ ਹੋਏਗਾ ਤਾਂ ਆਪਾਂ ਕਰ ਲਾਂਗੇ ਅਸੀਂ ਤੁਸੀਂ ਫਿਰ ਇੱਕ ਦੋ ਕਮਰੇ ਨੂੰ ਇੱਕ ਕਮਰੇ ਵਿੱਚ ਤਬਦੀਲ ਕਰ ਦਿੱਤਾ ਨਹੀਂ ਨਹੀਂ ਦੋ ਕਮਰੇ ਅਲੱਗ ਅਲੱਗ ਸੀਗੀ 300 ਸਮਥਿੰਗ ਨੰਬਰ ਸੀ ਉਹਨਾਂ ਦਾ ਇਹਨਾਂ ਨੇ ਬੁੱਕ ਕਰਾਏ ਸੀ ਸ੍ਰੀਲੰਕਾ ਇਹਨਾਂ ਨੇ ਬੁਕਿੰਗ ਕੀਤੀ ਸੀ ਸਾਰੀ ਇਹਨਾਂ ਨੇ ਕਿਹਾ ਜੀ ਸਾਡੇ ਕੋਲ ਉੱਥੋਂ ਦੀ ਇਹਨੇ ਕੋਈ ਪੈਸੇ ਨਹੀਂ ਭੇਜੇ ਸੀ 2,04,000 ਰੁਪਇਆ ਇਹਨਾਂ ਦੇ ਅਕਾਊਂਟ ਵਿੱਚ ਤੁਸੀਂ ਭੇਜੇ ਸੀਗੇ ਖੈਰ ਨਹੀਂ ਵੀ ਤੁਸੀਂ ਪਿਆਰ ਕਰਦੇ ਸੀ ਜ਼ਿੰਦਗੀ ਨੂੰ ਤੋੜਨਾ ਚਾਹੁੰਦੇ ਸੀਗੇ ਕਿਉਂਕਿ ਉਹ ਵੀ ਜ਼ਿੰਦਗੀ ਵਿੱਚ ਦੁਖੀ ਸੀ ਤੁਸੀਂ ਵੀ ਪਰੇਸ਼ਾਨ ਸੀਗੇ ਇੱਕ ਕੁਦਰਤੀ ਗੱਲ ਆ ਖਰਕ ਵਿਅਕਤੀ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨ ਵਾਸਤੇ ਕੋਈ ਤੁਸੀਂ ਮਾੜਾ ਕੰਮ ਨਹੀਂ ਕੀਤਾ ਔਰ ਜਦੋਂ ਕੋਈ ਜ਼ਿੰਦਗੀ ਵਿੱਚ ਕੋਈ ਐਸਾ ਕੰਮ ਨਹੀਂ ਕੀਤਾ ਜਿਹੜਾ ਕਦੇ ਹੋਇਆ ਨਹੀਂ ਹੈ ਤੁਸੀਂ ਸ਼ਾਦੀ ਕਰਨ ਦੇ ਵਾਸਤੇ ਸੋਚਿਆ ਦੋਨਾਂ ਧਿਰਾਂ ਨੇ ਤੁਸੀਂ ਪਸੰਦ ਕੀਤਾ ਇਕੱਠੇ ਹੋਏ ਔਰ ਤੁਹਾਡੀ ਰਿਲੇਸ਼ਨ ਜਿਹੜੇ ਪਹਿਲੇ ਦਿਨ ਬਣ ਗਿਆ ਫਿਰ ਹਾਂਜੀ ਇਹ ਪਹਿਲੇ ਦਿਨ ਹੀ ਆਈ ਸੀ ਸੋ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ ਹਾਂਜੀ ਸੋ ਤੁਸੀਂ ਫਿਰ ਉਸ ਤੋਂ ਬਾਅਦ ਕਦੋਂ ਵਾਪਸ ਆਏ ਕੈਨੇਡਾ ਦੇ ਵਿੱਚ ਮੈਂ ਅਮਰੀਕਾ ਚ ਆਇਆ ਜੀ ਸਿੱਧਾ ਕੈਨੇਡਾ ਨਹੀਂ ਗਿਆ ਅਮਰੀਕਾ ਰਹਿਣਾ ਮੈਂ ਹਾਂ ਆਮ ਸੌਰੀ ਯਾ ਜਸ ਉਸ ਕੇ ਮਤਲਬ ਮੇਰੀ ਬਾਅਦ ਮੇਰੀ ਫਲਾਈਟ ਸੀ
ਮੇਰੇ ਫਾਦਰ ਐਕਸਪਾਇਰ ਹੋ ਚੁੱਕੇ ਆ ਜੀ ਤੇ ਮਾਤਾ ਜੀ ਹੈਗੇ ਆ ਕੋਈ 80 ਦੇ ਆਸਪਾਸ 75 ਮਾਤਾ ਜੀ ਠੀਕ ਠਾਕ ਨੇ ਹਾਂ ਠੀਕ ਹੈ ਜੀ ਜੀ ਖਿਆਲ ਰੱਖਣਾ ਮਾਤਾ ਜੀ ਦਾ ਅਫਸੋਸ ਹੈ ਕਿ ਪਿਤਾ ਜੀ ਨਹੀਂ ਹੈ ਮੈਨੂੰ ਬੜਾ ਦੁੱਖ ਇਸ ਚੀਜ਼ ਦਾ ਔਰ ਤੁਸੀਂ ਇੱਕੋ ਇੱਕ ਮਾਂ ਬਾਪ ਦੇ ਬੱਚੇ ਹੋ ਔਰ ਗੁੱਡ ਲੱਕ ਹੈ ਜੀ ਤੁਹਾਡੀ ਸਿਹਤ ਅਤੇ ਤੁਹਾਡੀ ਮਾਤਾ ਜੀ ਦੀ ਸਿਹਤ ਠੀਕ ਠਾਕ ਰਹੀ ਅੱਜ ਤੁਸੀਂ ਚੌਂ ਭੈਣਾਂ ਦੇ ਭਰਾ ਹੋ ਤੁਹਾਡੀ ਜ਼ਿੰਦਗੀ ਲੰਬੀ ਉਮਰ ਦੀ ਮੈਂ ਅਰਦਾਸ ਕਰਦਾ ਪਰ ਇਹ ਜਿਹੜਾ ਮੈਟਰ ਆ ਇਹਨੂੰ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਗੇਸ਼ ਬੇਟਾ ਮੇਰੀ ਉਮਰ ਤੇ ਤਾਂ ਬਹੁਤ ਜ਼ਿਆਦਾ ਆ ਜਿੰਨੀ ਉਮਰ ਆ ਉਨੇ ਮੈਂ ਬ੍ਰੌਡਕਾਸਟਿੰਗ ਦੇ ਖੇਤਰ ਦੇ ਵਿੱਚ ਟਰਾਈ ਟੂ ਅੰਡਰਸਟੈਂਡ ਮੇਕ ਸ਼ੋਰ ਕਿ ਬਿਫੋਰ ਯੂ ਗੋ ਹੈਡ ਐਨੀਥਿੰਗ ਕੀਪ ਇਨ ਯੋਰ ਮਾਈਂਡ ਔਰ ਉਸ ਤੋਂ ਬਾਅਦ ਤੁਸੀਂ ਆਪਣੀ ਮਾਤਾ ਜੀ ਤੁਹਾਡੇ ਨਾਲ ਰਹਿੰਦੇ ਸੀ ਜਦੋਂ ਤੁਸੀਂ ਸ਼੍ਰੀਲੰਕਾ ਨੂੰ ਗਏ ਆ ਮਾਤਾ ਜੀ ਨੂੰ ਦੱਸ ਗਏ ਸੀ ਮੈਂ ਚੱਲਿਆ ਕਿਤੇ ਨਹੀਂ ਮੈਂ ਸਿਰਫ ਦੋਸਤਾਂ ਦਾ ਕਹਿ ਕੇ ਗਿਆ ਸੀ ਕਿਉਂਕਿ ਅਸੀਂ ਕਿਸੇ ਕੋਈ ਗੱਲ ਦੋਨਾਂ ਨੇ ਲੀਕ ਨਹੀਂ ਕੀਤੀ ਸੀ ਤੀਸਰੀ ਇਹਨਾਂ ਦੇ ਜਿਹੜੇ ਵਿੱਚ ਮੀਡੀਏਟਰ ਸੀ ਨਾ ਉਹਦੇ ਇਲਾਵਾ ਕਿਸੇ ਨੂੰ ਨਹੀਂ ਦੱਸਿਆ ਸੀ ਇੱਕ ਤੁਹਾਡੀ ਮਾਂ ਇੱਕ ਹੈ ਇੱਕੋ ਤੁਸੀਂ ਉਹਨਾਂ ਦੇ ਪੁੱਤਰ ਹੋ ਚਾਰ ਭੈਣਾਂ ਨੇ ਤੁਹਾਡੀਆਂ ਚਾਰ ਤੀਆਂ ਨੇ ਉਹਦੇ ਘਰ ਵਾਲਾ ਹੈ ਨਹੀਂ ਗਾ ਤੁਹਾਡਾ ਫਾਦਰ ਸਾਹਿਬ ਹੈ ਨਹੀਂ ਗੇ ਦੁਨੀਆਂ 'ਚ ਤੁਸੀਂ ਆਪਣੀ ਮਾਂ ਤੋਂ ਚੋਰੀ ਕਿਉਂ ਕੀਤਾ ਹੈ ਵਾਈ ਯੂ ਡੂ ਦਿਸ ਯੂ ਟੈਲ ਮੀ ਵਾਈ ਯੂ ਡੂ ਦਿਸ ਉਹ ਨਾਰਾਜ਼ ਹੋਏ ਸੀ ਬਾਅਦ ਦੇ ਵਿੱਚ ਫਿਰ ਸਾਡੀ ਹੈ ਜੀ ਯੂ ਟੈਲ ਮੀ 1 ਸੈਕਿੰਡ ਕਮ ਔਨ ਬੇਬੀ ਵਾਈ ਯੂ ਡੂ ਦਿਸ ਦੱਸ ਦਈਏ ਕਿ ਇਸ ਸਟੋਰੀ ਰਿਲੇਟਡ ਇੱਕ ਬਹੁਤ ਵੱਡੀ ਅਪਡੇਟ ਆਈ ਹੈ ਕਮਰਸ਼ੀਅਲ ਬ੍ਰੇਕ ਲੈਣੇ ਆ ਜੀ ਉਸ ਤੋਂ ਬਾਅਦ ਹਾਜ਼ਰ ਹੁੰਨੇ ਆ ਸੀ ਕਾਲ ਟੇਲਰ ਦੇ ਰੰਦਾਵਾ ਬ੍ਰਦਰ ਨੂੰ ਕੱਲ੍ਹ ਪੱਲੋ ਔਰ ਅਮਰੀਕਾ ਦੇ ਵਿੱਚ ਨੰਬਰ 1 ਇੱਕ ਸਰਵੇ ਮੁਤਾਬਕ ਕੈਲ ਟ੍ਰੇਲਰ ਵਾਲੇ ਨੇ ਔਰ ਇੱਕ ਸਰਵੇ ਹੋਇਆ ਜਿਨ੍ਹਾਂ ਨੇ 2021 ਵਿੱਚ ਸਭ ਤੋਂ ਵੱਧ ਡਰਾਈਵ ਐਂਡ ਫਲੈਟ ਬੈਡ ਟ੍ਰੇਲਰਸ ਟਰੈਕਟਰ ਵੇਚੇ ਨੇ ਔਰ ਅਸੀਂ ਮੁਬਾਰਕਬਾਦ ਦਿੰਦੇ ਹਾਂ ਰੰਧਾਵਾ ਬ੍ਰਦਰ ਨੂੰ ਜਗੇਸ਼ ਜੀ ਕਿੰਨੀ ਵੱਡੀ ਭੁੱਲ ਹੈ ਤੁਹਾਡੀ ਮਾਤਾ ਜੀ ਦਾ ਮਨ ਕਿੰਨਾ ਦੁਖੀ ਹੋਇਆ ਹੋਵੇਗਾ ਕਿ ਤੁਸੀਂ ਦੱਸਣ ਤੋਂ ਬਗੈਰ ਹੀ ਚਲੇ ਗਏ ਅਤੇ ਜਦੋਂ ਤੁਸੀਂ ਵਾਪਸ ਆਏ ਹੈ ਤੁਸੀਂ ਦੱਸਿਆ ਆਪਣੀ ਮਾਤਾ ਜੀ ਨੂੰ ਕਿ ਮੈਂ ਮਾਤਾ ਜੀ ਮੇਰੇ ਕੋਲ ਭੁੱਲ ਹੋਈ ਹੈ ਬੀਜ਼ੀ ਕਿ ਮੈਂ ਇੱਕ ਲੜਕੀ ਨੂੰ ਦੇਖ ਕੇ ਆਇਆ ਜਿਹੜੀ ਕਿ ਮੈਨੂੰ ਪਸੰਦ ਹੈ ਤੁਹਾਡੀ ਮਾਤਾ ਜੀ ਨੂੰ ਕਿਵੇਂ ਪਤਾ ਲੱਗਾ ਆਪ ਜੀ ਦੀ ਮਾਤਾ ਜੀ ਸਾਡੇ ਸਤਿਕਾਰਯੋਗ ਨੇ ਮੇਰੇ ਸਿਰ ਦੇ ਤਾਜ ਨੇ ਤੁਹਾਡੀ ਮਾਤਾ ਜੀ ਬੋਲੋ ਲੀਕ ਹੋਈ ਨਾ ਗੱਲ ਸਮਝੀ ਤੇ ਉਦੋਂ ਫਿਰ ਉਹਨਾਂ ਨੂੰ ਮੈਂ ਦੱਸਿਆ ਤੇ ਮੈਂ ਕਿਹਾ ਵੀ ਮੈਂ ਥੋੜਾ ਜਿਹਾ ਜਲਦਬਾਜ਼ੀ ਕਰ ਬੈਠਾ ਤੇ ਮੈਂ ਦੇਖਣ ਗਿਆ ਸੀਗਾ ਤੇ ਐਂ ਕਰਕੇ ਆ ਗੱਲ ਹੈ ਤੇ ਮਾਤਾ ਜੀ ਪਹਿਲਾਂ ਤਾਂ ਫਿਰ ਨਾਰਾਜ਼ਗੀ ਤਾਂ ਉਹਨਾਂ ਦੀ ਜਾਇਜ਼ ਹੈ ਕਿਉਂਕਿ ਮੈਂ ਆਪ ਦੱਸਣਾ ਚਾਹੀਦਾ ਸੀਗਾ ਵੀ ਆਹ ਜੋ ਡਿਸੀਜਨ ਲੈਣਾ ਸੀ ਅਜੇ ਮੈਂ ਕਿਹਾ ਜੇ ਤੁਸੀਂ ਤੁਹਾਨੂੰ ਕੋਈ ਪਸੰਦ ਹੋਏਗਾ ਤਾਂ ਚਲੋ ਤੁਹਾਨੂੰ ਕੋਈ ਗੱਲ ਕਰਾਂਗੇ ਉਸ ਤੋਂ ਬਾਅਦ ਤੁਸੀਂ ਫਿਰ ਆਪਣੀ ਦੂਜੀ ਸਿਸਟਰ ਨੂੰ ਦੱਸਿਆ ਹਾਂਜੀ ਓਕੇ ਉਸ ਤੋਂ ਬਾਅਦ ਫਿਰ ਤੁਸੀਂ ਫਿਰ ਵਿਆਹ ਕਰਨ ਦੇ ਵਾਸਤੇ ਜਦੋਂ ਤੁਹਾਡੇ ਸਾਡੇ ਪਾਸ ਇੱਕ ਪ੍ਰੂਫ ਨੇ ਜਦੋਂ ਇੱਕ ਸ਼ਗਨ ਹੁੰਦਾ ਆ ਤੁਹਾਡੇ ਤੁਸੀਂ ਇੱਕ ਦੂਜੇ ਦੇ ਉੱਪਰ ਮਾਲਾ ਪਾਉਂਦੇ ਹੋ ਜੋ ਵੀ ਰਸਮ ਜਿਹੜੀ ਨਿਭਾਈ ਜਾਂਦੀ ਵਿਆਹ ਦੀ ਉਹ ਤੁਸੀਂ ਕਰਦੇ ਹੋ ਪੂਰੀ ਉਹ ਤੁਸੀਂ ਮੁਨਕਰ ਨਹੀਂ ਹੋ ਸਕਦੇ ਕਿ ਤੁਸੀਂ ਸ਼ਾਦੀ ਨਹੀਂ ਕੀਤੀ ਉਹ ਪ੍ਰੋਪਰ ਇੱਕ ਇਹਨਾਂ ਨੇ ਇਹਨਾਂ ਨੂੰ ਪੁੱਛ ਲਿਆ ਜੇ ਉਹਨਾਂ ਨੇ ਪੰਡਿਤ ਨੂੰ ਸਾਨੂੰ ਇਹ ਗੱਲ ਕਹੀ ਸੀ ਵੀ ਇੱਕ ਆਪਾਂ ਛੋਟਾ ਜਿਹਾ ਫੰਕਸ਼ਨ ਉੱਥੇ ਜਾ ਕੇ ਕਰਨੇ ਆ ਵੀ ਸਾਡੀ ਮੈਰਿਜ ਐਨਵਰਸਰੀ ਹੈ ਇਹ ਗੱਲ ਇਹਨਾਂ ਨੇ ਕਹੀ ਸੀ ਮੀਨਾਕਸ਼ੀ ਜੀ ਨੂੰ ਪੁੱਛ ਲਓ ਇਹਨਾਂ ਦੇ ਜਿਹੜੀ ਹੈਗੀ ਪਾਰਟਨਰ ਜਿਹੜੀ ਇਹਨਾਂ ਨੇ ਵਿੱਚੇ ਸਾਡਾ ਨਾ ਨਾ ਵਿਆਹ ਤਾਂ ਮੀਨਾਕਸ਼ੀ ਨੇ ਕੀਤਾ ਨਾ ਕਿ ਕਿਸੇ ਪਾਰਟਨਰ ਨੇ ਕੀਤਾ ਮੀਨਾਕਸ਼ੀ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਲੀਜ਼ ਮੈਂ ਸਿਰਫ ਇਹਨਾਂ ਗੱਲ ਕਹਿਣਾ ਚਾਹੁੰਦਾ ਥੋੜੀ ਉੱਚੀ ਬੋਲੋ ਮੀਨਾਕਸ਼ੀ ਉੱਚੀ ਬੋਲੋ ਪਲੀਜ਼ ਗਿਵ ਮੀ ਯੋਰ ਮੈਂ ਸਿਰਫ ਬਹੁਤ ਬਰੀਫਲੀ ਗੱਲ ਕਹਿਣਾ ਚਾਹੂੰਗੀ ਜਦ ਬੰਦਾ ਡਿਵੋਰਸ ਹੀ ਨਹੀਂ ਹੈ ਤੇ ਉਹ ਕਰੋਂ ਕੀ ਸੋਚ ਕੇ ਚੱਲਿਆ ਸੀ ਤੁਹਾਨੂੰ ਨਹੀਂ ਦੱਸਿਆ ਸੀਗਾ ਕਿ ਮੈਂ ਡਿਵੋਰਸ ਨਹੀਂ ਹੈ ਬਿਲਕੁਲ ਨਹੀਂ ਦੱਸਿਆ ਸੀ ਬਿਲਕੁਲ ਦੱਸਿਆ ਦੂਸਰੀ ਗੱਲ ਹੈ ਅਗਰ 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 ਇਹ ਕਹਿੰਦੇ ਮੈਂ ਦੱਸਿਆ ਇਹਨਾਂ ਦਾ ਲਿਖਿਆ ਹੋਇਆ ਐਫੀਡੈਵਿਟ ਵੀ ਮੈਂ ਪੇਸ਼ ਕਰ ਸਕਦੀ ਹਾਂ ਕਿ ਇਹਨਾਂ ਨੇ ਕਹਿੰਦੇ ਆਪਣਾ ਅਮਰੀਕਾ ਤੋਂ ਰਜਿਸਟਰਡ ਕਰਕੇ ਭੇਜਿਆ ਕਿ ਮੈਂ ਔਰ ਮੇਰੀਆਂ ਭੈਣਾਂ ਨੇ ਕੋ ਅਕਿਊਜ਼ਡ ਨੇ ਅਸੀਂ ਇਹਨੂੰ ਬਾਅਦ ਚ ਦੱਸਿਆ ਤੇ ਅਸੀਂ ਤੇਰੀ ਟੇਕ ਕੇਅਰ ਕਰਨ ਨੂੰ ਤਿਆਰ ਆ ਇਹਨਾਂ ਨੇ ਮਾਫ਼ੀ ਵੀ ਮੰਗੀ ਉਹਦੀ ਕੰਪਰੋਮਾਈਜ਼ ਡੀਡ ਵੀ ਮੇਰੇ ਕੋਲ ਬਾਏ ਕੋਰੀਅਰ ਆਈ ਹੈ ਤੇ ਇਹਨਾਂ ਦੀਆਂ ਇੰਨੀਆਂ ਕੁ ਚੀਜ਼ਾਂ ਨੇ ਮੇਰੇ ਕੋਲ ਵੀ ਜੇ ਆਪਾਂ ਗੱਲ ਅੱਜ ਸ਼ੁਰੂ ਕਰਾਂਗੇ ਤੁਹਾਡੇ ਪ੍ਰੋਗਰਾਮ ਨੂੰ ਪਤਾ ਨੀ ਕਿੰਨੇ ਸੈਸ਼ਨ ਲੱਗ ਜਾਣਗੇ ਇਹ ਝੂਠ ਦਾ ਕੋਈ ਅੰਤ ਨਹੀਂ ਹੈ ਜੀ ਤੁਸੀਂ ਜਿਹੜਾ ਡਾਕੂਮੈਂਟ ਚਾਹੋਗੇ ਉਹ ਡਾਕੂਮੈਂਟ ਮੈਂ ਸੈਂਡ ਕਰ ਸਕਦੀ ਹਾਂ
ਕਿਉਂਕਿ ਇਹ ਸਰਾਸਰ ਝੂਠ ਬੋਲ ਰਹੇ ਨੇ। ਓਕੇ ਫਾਈਨ, ਦੀ ਗੱਲ ਹੈ ਨਾਨ ਡਿਵੋਰਸੀ, ਇੱਕ ਸੈਕਿੰਡ ਸਰ, ਇੱਕ ਸੈਕਿੰਡ, ਨਾਨ ਡਿਵੋਰਸੀ ਪਰਸਨ ਨੂੰ ਕੋਈ ਰਾਈਟ ਨਹੀਂ ਹੈ ਕਿਤੇ ਵੀ ਆ ਕੇ ਮਿਲਣ ਦਾ। ਔਰ ਮੈਨੂੰ ਨਹੀਂ ਪਤਾ ਸੀ ਇੰਡੀਆ ਤਾਂ ਨਹੀਂ ਉਸ ਟਾਈਮ ਆਏ, ਇਹ ਗੱਲ ਬਾਅਦ ਚੋਂ ਕਲੀਅਰ ਹੋਈ, ਕਿਉਂਕਿ ਇਹ ਇੰਡੀਆ ਤਾਂ ਨਹੀਂ ਆਏ ਕਿਉਂਕਿ ਇਹਨਾਂ ਦੀ ਫਸਟ ਵਾਈਫ ਖੁਦ ਵੇਟ ਕਰ ਰਹੀ ਹੈ ਇਹਨਾਂ ਦੀ, ਜਿਨ੍ਹਾਂ ਦੀ ਕਿ ਮੈਂ ਸੋਸ਼ਲ ਮੀਡੀਆ ਦੇ ਕਮੈਂਟਸ ਕੱਲ੍ਹ ਵੀ ਫੋਰਵਰਡ ਕੀਤੇ। ਆਪਣੇ ਮਨਾਕਸ਼ੀ ਜੀ, ਆਈ ਆਲਰੇਡੀ ਆਸਕ ਦੈਟ ਕੁਐਸਚਨ ਕਿ ਤੁਸੀਂ ਪਹਿਲੀ ਵਾਰੀ ਸ੍ਰੀਲੰਕਾ ਕੰਟਰੀ ਨੂੰ ਕਿਉਂ ਪੈਕ ਕੀਤਾ, ਤੁਸੀਂ ਦਿੱਲੀ ਚੱਲ ਜਾਂਦੇ, ਤੁਸੀਂ ਜਿੰਦਰ ਚੱਲ ਜਾਂਦੇ। ਮੈਂ ਤੁਹਾਡੀ ਗੱਲ ਨੂੰ ਬਹੁਤ ਮਾਨ ਕਰ, ਤੁਸੀਂ ਬਹੁਤ ਅੱਛਾ ਪੁਆਇੰਟ ਫੜਿਆ, ਕਿਉਂਕਿ ਇਹ ਇਹਨਾਂ ਦੀ ਮਰਜ਼ੀ ਸੀ ਔਰ ਇਹਨਾਂ ਨੇ ਹੀ ਪੈਕੇਜ ਦੇ ਪੈਸੇ ਦਿੱਤੇ ਸੀ। ਮੈਂ ਆਪਣਾ ਕੱਲਾ ਕੱਲਾ ਤੱਥ ਕੋਰਟ ਸਾਹਮਣੇ ਔਰ ਮਾਨਯੋਗ ਅਫਸਰਾਂ ਸਾਹਮਣੇ ਪਹਿਲਾਂ ਤੋਂ ਰੱਖ ਚੁੱਕੀ ਹਾਂ ਵੀ ਇਹਨਾਂ ਨੇ ਬੁਲਾਇਆ ਸੀ ਔਰ ਪੈਸੇ ਵੀ ਭੇਜੇ ਸੀ, ਮੈਂ ਕਿਸੇ ਗੱਲ ਨੂੰ ਡਿਨਾਈ ਨਹੀਂ ਕਰ ਰਹੀ। ਪਰ ਇਹ ਬੰਦਾ ਨਾਨ ਡਿਵੋਰਸੀ ਹੋਣ ਦੇ ਬਾਅਦ ਇਹ ਰਸਮਾਂ ਨਿਭਾਈ ਕਿਉਂ ਰਿਹਾ ਜਦ ਪਹਿਲੀ ਵਾਈਫ ਦੀ ਵੇਟ ਕਰ ਰਹੀ ਹੈ? ਮੈਨੂੰ 3 ਮਹੀਨੇ ਬਾਅਦ ਜੁਲਾਈ 18 ਜੁਲਾਈ ਨੂੰ ਇਹ ਗੱਲ ਪਤਾ ਲੱਗੀ ਹਨੂੰਮਾਨਗੜ੍ਹ ਕੋਰਟ 'ਚ ਜਾ ਕੇ। ਉਸ ਤੋਂ ਬਾਅਦ ਚਲੋ ਕੁਛ ਵੀ ਕੀਤਾ ਇਹਨਾਂ ਨੇ, ਅੱਜ ਇਹ ਮੇਰੀ ਲਾਈਫ ਬਾਰੇ ਕੀ ਸੋਚਦੇ ਨੇ, ਮੇਨ ਕੁਐਸਚਨ ਮੇਰੀ ਜ਼ਿੰਦਗੀ। ਮਨਾਕਸ਼ੀ ਜੀ, ਤੁਸੀਂ ਇਹ ਦੱਸੋ ਮੈਨੂੰ ਕਿ ਉਹ ਰਸਮ ਨਿਭਾਈ ਆ, ਸਾਡੇ ਕੋਲ ਫੋਟੋ ਆ, ਸਿਰ ਸਾਹਿਬ ਤਸਵੀਰ ਲਾਓ ਪਲੀਜ਼। ਉਹ ਆਪਣੇ ਇਹਨਾਂ ਦੇ ਮਿਸ ਸਿੱਧੂ ਕੈਨ ਯੂ ਪਲੇ ਦੀ ਪਿਕਚਰ, ਇਹਨਾਂ ਦੇ ਜਦੋਂ ਸ਼ਾਦੀ ਰਸਮ ਹੋ ਰਹੀ ਆ ਤਾਂ ਇਹ ਕਹਿੰਦੇ ਕਿ ਅਸੀਂ ਇੱਕ ਪੰਡਿਤ ਨੇ ਕਿਹਾ ਆ ਇਹ ਇੱਕ ਐਨਵਰਸਰੀ ਹੈ। ਮੈਂ ਐਨਵਰਸਰੀ ਕਿਵੇਂ ਹੋ ਸਕਦੀ ਆ? ਨਹੀਂ, ਐਨਵਰਸਰੀ ਕਿਵੇਂ ਹੋ ਸਕਦੀ ਹੈ? ਔਰ ਦੂਸਰੀ ਗੱਲ, ਮੈਰਿਡ ਬੰਦਾ ਇਹ ਐਨਵਰਸਰੀ ਮਨਾ ਮੇਰੇ ਨਾਲ ਜਾਏਗਾ? ਤੁਸੀਂ ਇੱਥੇ ਆਪਣੇ ਆਪ ਨੂੰ ਕਲੈਰੀਫਾਈ ਕਰੋ ਕਿ ਤੁਸੀਂ ਝੂਠੀ ਸਟੇਟਮੈਂਟ ਦੇ ਰਹੇ ਮੈਨੂੰ। ਦੇਖੋ ਜੀ, ਮੈਂ ਇਹ ਨਹੀਂ ਕਹਿ ਰਿਹਾ ਵੀ ਇਹਨਾਂ ਨੇ ਉਹਨੂੰ ਪੰਡਿਤ ਜੀ ਨੂੰ ਸਾਹਮਣੇ ਆਹ ਗੱਲ ਕਹਿ ਕੇ ਆਹ ਚੀਜ਼ਾਂ ਕਰਵਾਈਆਂ। ਉਹਨਾਂ ਨੇ ਕਿਹਾ ਸੀ ਵੀ ਆਪਾਂ ਇੱਕ ਛੋਟਾ ਜਿਹਾ ਪ੍ਰੋਗਰਾਮ ਕਰ ਲੈਂਦੇ। ਇਹ ਪ੍ਰੋਗਰਾਮ ਕਰਨ ਵੱਖਰੀ ਗੱਲ ਹੈ, ਪਰ ਤੁਸੀਂ ਇਹ ਕਹਿਣਾ ਕਿ ਐਨਵਰਸਰੀ ਆ, ਐਨਵਰਸਰੀ ਕਿਵੇਂ ਹੋ ਸਕਦੀ? ਇਹਨਾਂ ਨੇ ਇਹੀ ਪੰਡਿਤ ਜੀ ਨੂੰ ਕਿਹਾ ਸੀ ਵੀ ਕਿਸ ਇਨਕੋ ਕਿਆ ਕਹੇ ਇਨਕੋ, ਮਤਲਬ ਸ਼ਾਦੀ ਹੁੰਦੀ ਤਾਂ ਪ੍ਰੋਪਰ ਹੁੰਦੀ, ਫੇਰੇ ਹੁੰਦੇ, ਅਗਨੀਕੁੰਡ ਹੁੰਦਾ, ਠੀਕ ਹੈ। ਇੱਕ ਛੋਟਾ ਜਿਹਾ ਇਹਨਾਂ ਨੇ ਰਸਮ ਬਣਵਾਈ ਹੈ ਵੀ ਠੀਕ ਹੈ, ਜਿਵੇਂ ਜਿਵੇਂ ਇਹਨਾਂ ਨੂੰ ਇੱਕ ਵਾਰੀ ਹੋਲਡ ਰੱਖ ਲੈਂਦੇ ਆ ਤੇ ਜਿਵੇਂ ਜਾਣਗੇ ਉੱਥੇ ਜਾ ਕੇ, ਫਿਰ ਉਸ ਤੋਂ ਬਾਅਦ ਮੇਰੇ ਨਾਲ ਇਹਨਾਂ ਨੇ ਜੋ ਵੀ ਕੀਤਾ ਹੈ ਉਹਦੀ ਵੀਡੀਓ ਬਣਾਈ ਹੈ, ਜੋ ਵੀ ਕੀਤਾ ਇਹਨਾਂ ਨੇ, ਉਸ ਤੋਂ ਬਾਅਦ ਸਾਡਾ ਹੋ ਹੀ ਜਾਣਾ। ਤੁਹਾਡੇ ਤੁਸੀਂ ਗਲੇ ਦੇ ਵਿੱਚ ਹਾਰ ਪਾਉਂਦੇ ਹੋ, ਕੀ ਪਹਿਨਦੇ ਹੋ, ਇਹ ਮੰਗਲ ਸੂਤਰ ਕੀ ਕਹਿੰਦੇ ਹਨ ਤੁਸੀਂ? ਮਨਾਕਸ਼ੀ ਜੀ, ਤੁਹਾਡੇ ਗਲੇ ਵਿੱਚ ਕੀ ਪਾ ਰਹੇ ਨੇ? ਜੀ, ਮੰਗਲ ਸੂਤਰ ਸਰ ਮੇਰੇ ਕੋਲ ਅੱਜ ਵੀ ਹੈਗਾ ਔਰ ਇਹਨਾਂ ਨੇ ਪਰਚੇਜ਼ ਕੀਤਾ ਸ਼੍ਰੀਲੰਕਾ ਤੋਂ, ਮੇਰੇ ਕੋਲ ਬਿੱਲ ਵੀ ਉਹਦਾ ਔਰ ਮੇਰੇ ਕੋਲ ਉਹਦੇ ਸਾਰੇ ਪ੍ਰੂਫ ਹੈ, ਉੱਥੇ ਦੁਕਾਨ ਦਾ ਐਡਰੈਸ ਔਰ ਸ਼੍ਰੀਲੰਕਾ ਦੇ ਵਿੱਚ ਤੁਹਾਡੇ ਰਿਲੇਸ਼ਨ ਬਣੇ ਆ ਫਿਜ਼ੀਕਲੀ? ਮਨਾਕਸ਼ੀ ਜੀ, ਸੌਰੀ ਟੂ ਆਸਕ ਯੂ ਡੀਅਰ। ਜਿਹੜੇ NRI ਵੀਰ ਧੋਖਾ ਕਰਕੇ ਜਾਂਦੇ ਤਾਂ ਹੀ ਕਹਿੰਦੇ ਵਿਆਹ ਦਾ ਝਾਂਸਾ ਦੇ ਕੇ ਗਲਤ ਕੰਮ ਕੀਤਾ, ਉਹ ਇਹਨਾਂ ਵਾਸਤੇ ਹੀ ਬਣੇ ਔਰ ਇਹਨਾਂ ਵਾਸਤੇ ਹੀ ਰਹਿਣਗੇ ਉਹ ਐਲੀਗੇਸ਼ਨ। ਤੁਸੀਂ ਆਪਣੇ ਜਗੇਸ਼, ਤੁਹਾਡੀ ਸਿਸਟਰ ਕਲੇਮ ਕਰ ਰਹੀ ਹੈ ਕਿ ਮਨਾਕਸ਼ੀ ਸ਼ਰਾਬ ਦੀ ਵਰਤੋਂ ਕਰਕੇ ਤੁਹਾਡੇ ਦੇ ਉੱਪਰ ਕੋਈ ਤੁਹਾਡੇ ਤੇ ਕੋਈ ਹਮਲਾ ਕੀਤਾ? ਹਾਂਜੀ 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 3 ਵਾਰੀ ਹੋ ਚੁੱਕਿਆ। 2 ਵਾਰੀ ਮੈਂ ਤੁਹਾਨੂੰ ਦੱਸ ਦਿੰਦਾ ਡਿਟੇਲ ਚ। 1 ਵਾਰੀ ਮੈਂ ਆਇਆ ਸੀ ਪਹਿਲੀ ਵਾਰ ਇੰਡੀਆ ਚ, ਇਹਨਾਂ ਨੂੰ ਲੈ ਕੇ ਗਿਆ ਸੀ ਕਮਾਨ ਦੀ, ਜਦੋਂ ਸਾਡੀ ਥੋੜੀ ਬਹੁਤ ਹੋ ਗਈ ਸੀ ਗੱਲ, ਇਹਨਾਂ ਨੇ ਫਿਰ ਮੇਰੇ ਨਾਲ ਕਿਉਂ ਗਈ, ਫਿਰ ਜੇ ਮੇਰੇ ਨਾਲ ਇਹਨਾਂ ਨੂੰ ਪਤਾ ਲੱਗ ਗਿਆ ਸੀ ਮੇਰਾ ਮੈਂ ਨਹੀਂ ਹੈਗਾ, ਮੈਂ ਮਤਲਬ ਡਿਵੋਰਸ ਹੀ ਨਹੀਂ ਹੈਗਾ ਜਾਂ ਮੇਰਾ ਤਲਾਕ ਨਹੀਂ ਹੋਇਆ, ਫਿਰ ਮੇਰੇ ਨਾਲ ਕਿਉਂ ਗਈ, ਮਿੰਨਾ ਕਿਉਂ ਘੁੰਮੀ ਹੈ ਮੇਰੇ ਨਾਲ, ਠੀਕ ਹੈ। ਉੱਥੇ ਜਾ ਕੇ ਇਹਨੇ ਡਰਿੰਕ ਕੀਤੀ ਸਾਰਿਆਂ ਦੇ ਨਾਲ ਬਹਿ ਕੇ, ਠੀਕ ਹੈ। ਉਸ ਤੋਂ ਬਾਅਦ ਇਹ ਆ ਰਹੇ ਸੀ ਆਂਦੇ ਨਾਲ, ਮੈਨੂੰ ਇਹਦੇ ਨਾਲ ਉੱਥੇ ਹੋਟਲ ਦੇ ਕਮਰੇ 'ਚ ਆ ਕੇ ਰੁਕੇ ਆ, ਉਹ ਸਾਰੇ ਹੈਗੇ, ਉਹਨਾਂ ਦੇ ਨਾਮ ਵੀ ਦੇ ਦਾਂਗਾ। ਨਹੀਂ, ਡਰਿੰਕ ਕਰਕੇ ਤੁਹਾਡੇ ਕੀ ਤੁਹਾਡੇ ਥੱਪੜ ਮਾਰਿਆ? ਮੇਰੇ ਹਾਂ, ਮੈਂ ਇਕੱਲਾ ਖੜਾ ਸੀ, ਇਹਨੇ ਮੇਰੇ ਜ਼ੋਰ ਦੀ ਲੱਪੜ ਮਾਰਿਆ ਖਿੱਚ ਕੇ, ਤੇ ਫਿਰ ਦੂਸਰੇ ਗੱਲ ਤੇ ਦੂਜਾ ਮਾਰਿਆ, ਚੈਨ ਸਿੱਟਤੀ, ਮਾਰੀਆਂ ਸਿੱਟਤੀਆਂ ਸੋਨੇ ਦੇ ਵਿੱਚੋਂ ਸਿੱਟ ਕੇ ਮਾਰਿਆ ਪਲੰਘ ਦੇ ਉੱਤੇ, ਕਹਿੰਦਾ ਆ ਲੈ ਚੱਕ ਤੇ ਲੈ ਜਾ ਬਾਜਾ ਇੱਥੋਂ ਦੀ, ਕਹਿ ਤੂੰ ਉੱਥੇ ਆਇਆ ਕਿਉਂ ਨੀ ਸਾਡੇ ਕੋਲੋਂ ਲੈਣ ਵਾਸਤੇ, ਇਹ ਕਰਨ ਵਾਸਤੇ। ਮੈਂ ਕਿਹਾ ਪਹਿਲੇ ਮੈਂ ਬਿਲਕੁਲ ਸ਼ੋਕ ਹੋ ਗਿਆ, ਮੈਂ ਕਿਹਾ ਇਹਦੇ ਵਿੱਚ ਥੱਪੜ ਮਾਰਨ ਵਾਲੀ ਕਿਹੜੀ ਗੱਲ ਆ, ਉਹ ਵੀ ਬੰਦੇ ਨੂੰ ਅੱਜ ਤਾਂ ਮੇਰੀ ਪੂਰਾ ਤੇਰੇ ਨਾਲ ਪ੍ਰੋਪਰ ਹੋਇਆ ਹੀ ਨਹੀਂ ਹੈ, ਮਤਲਬ ਜੋ ਹੁੰਦਾ ਸ਼ਾਦੀ ਬਾਦੀ, ਉਹ ਤੋਂ ਤੁਸੀਂ ਤਾਂ ਲੱਪੜ 2 ਮਾਰੇ ਸੈਕਿੰਡ ਟਾਈਮ, ਜਦੋਂ ਮੈਂ ਹੁਣ ਗਿਆ ਸੀ ਲਾਸਟ ਟਾਈਮ, ਇਹਨੇ ਮੈਨੂੰ ਇੰਨਾ ਕੁ ਕੁੱਟਿਆ, ਇਹਦੇ ਮੁੰਡੇ ਦੇ ਸਾਹਮਣੇ, ਇਹਦੇ ਲੜਕੇ ਦੇ ਸਾਹਮਣੇ ਮੈਨੂੰ ਬਹੁਤ ਕੁੱਟਿਆ ਇਹਨੇ, 2-2 ਥੱਪੜ ਮਾਰ ਕੇ ਮੈਨੂੰ ਮਤਲਬ ਸਹਿ ਨਹੀਂ ਦਿੱਤਾ, ਮੇਰੇ ਅੰਦਰੋਂ ਦੀ ਪਾਣੀ ਦੀ ਖਤਮ ਹੋ ਗਿਆ ਸੀ, ਅੰਦਰ ਮੂੰਹ ਚ ਖੂਨ ਨਿਕਲਣ ਲੱਗ ਗਿਆ ਸੀ। ਓਹ ਕਮ ਔਨ ਬੇਬੀ ਪਲੀਜ਼, ਜਗੇਸ਼ ਡੋਂਟ ਮੇਕ ਮੀ ਸਟੋਰੀ। ਕਿਵੇਂ ਤੁਸੀਂ, ਤੁਹਾਡੀ ਕਿੰਨੀ ਉਮਰ ਕਿੰਨੀ ਹੈ, 43 ਸਾਲ ਦੀ ਹਾਈਟ ਕਿੰਨੀ ਤੁਹਾਡੀ? ਮੇਰੀ 5.6 ਹੈ।
5.6 है। मीनाक्षी थोड़ी किन्नी है? 5.3 सर। ओके, तुसी बहुत फिजिकली मोटे हो? नहीं सर, मैं तो नहीं है, ना ये ने मोटे। ओके, तो फिर इन्हें ना एक थप्पड़ मारे या मुंह में पानी आ गया, पानी खत्म हो गया, इन्नी जोर दे नाले तुसी फाइट कीता, ये कोई हद दी लड़ाई सी? हिंदुस्तान ते पाकिस्तान दी लड़ाई लड़ रहे सी तुसी? और वैसे भी सर मैंने ये दसो, जे किसी ने वार किया ना, तो 2 साल मेरे कंप्लेंट देने तो बाद गलना याद आ रही है, पहला नहीं आई। होटल नाम भी मेरे को एनीवे जगेश है थोड़ी, मतलब मीनाक्षी जी उस वे फ्रेंड से इन्होंने उदो बीयर पीती है, शराब पीती है कठिया ने? रिवाज हो गया होगा बीयर, मतलब ऐसे इंडिया अमेरिका से जिवें कोई लेडीज पी लंदी, इंडिया च ऐसा कोई रिवाज सीगा नहीं, तो जदों अगले खुल्या जे थानू इस तरह लगदा सी तो तुसी फिर इनू पैक क्यों कीता? तुसी इनू कह दंदे कि आई एम सॉरी कि मैं इहो जी चीज लाइक नहीं करदा, कि आई कांट कीप यू एंड वी डोंट कीप रिलेशन? हां, मैं इन्हां नू कहा सी, मैं कहा ये अच्छा नहीं हुंदा, मतलब हुण मैं हक्का बक्का रह गया, मैं सही कह रहा, मैं इन्हां नू कोई सवाल नहीं कीता उस टाइम बीयर बारे, ठीक है, मैं सिर्फ देख रहा सी भी ठीक है भी ए, पी रहे है, या मैं कई बार यह सोचता सी भी ठीक है कि इसका उतों का कल्चर हाई फाई हो गया भी इन्हों लेडीज होके बीयर शराब नहीं पीनी चाहिए। तर किन्ने समय गया अमेरिका रे, अमेरिका रहने किन्ने समय हो गया? मेनू 6 साल हो गए जी। कम ऑन जगेश, यू टेल मी दैट, कम ऑन बेबी स्टॉप इट। 6 साल ਦੇ ਵਿੱਚ ਤੁਹਾਨੂੰ ਪੰਜਾਬ ਤੋਂ ਸਿਗਾਏ ਹੋ, ਰਾਜਸਥਾਨ ਤੋਂ ਗਏ ਹੋ, ਕਰਨਾ ਸੀ ਨਾ ਕਿ ਤੁਸੀਂ ਦਾਰੂ ਪੀਣ ਵਾਲੀ ਨਾ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ, ਕੱਲ ਨੂੰ ਕਲਚਰ ਕੋਈ ਹੋਰ ਅਪਡੇਟ ਹੋ ਗਿਆ, ਤੁਸੀਂ ਕਿਹੜਾ ਨਿਆਣੇ ਆ? ਆਪਣੀ ਗੱਲ ਤੋੜੋ ਆ ਕਿ ਤੂੰ 6 ਸਾਲ ਦੇ ਵਿੱਚ ਕਲਚਰ ਕਹਿ ਰਹੇ ਹੋ ਕਿ ਬਦਲ ਗਿਆ ਹੋਊਗਾ। ਜਗੇਸ਼, ਇਹ ਗੱਲਾਂ ਜਿਹੜੀਆਂ ਆ, ਡੋਂਟ ਮੇਕ ਥਿੰਗਸ, ਤੁਸੀਂ ਮਨੋਕਰਤ ਗੱਲਾਂ ਨੂੰ ਨਾ ਬਣਾਓ ਔਰ ਸਟੋਰੀ ਨੂੰ ਪ੍ਰੋਪਰ ਪ੍ਰੋਸੀਡ ਕਰੋ, ਮੈਂ ਕੰਸਿਡਰ ਨਹੀਂ ਕਰ ਰਿਹਾ। ਸੋ ਇਹ ਸਾਰੀ ਗੱਲ ਤੁਹਾਡੀ, ਉਸ ਤੋਂ ਬਾਅਦ ਤੁਸੀਂ ਸ਼ਾਦੀ ਕੀਤੀ ਆ, ਉਸ ਨੂੰ ਬਾਅਦ ਜੋ ਤੁਸੀਂ ਉਹਦੇ ਨਾਲ ਜ਼ਿੰਦਗੀ ਤਬਾਹ ਕੀਤੀ ਆ, ਉਹਨਾਂ ਨੇ ਕਲੇਮ ਕੀਤਾ ਆ, ਔਰ ਤੁਹਾਡੀ ਭੈਣ ਦਾ ਕੀ ਰੋਲ ਆ ਇਹਦੇ ਵਿੱਚ, ਡੋਲੀ ਦਾ ਕੀ ਰੋਲ ਆ? ਦੇਖੋ ਜੀ, ਇਹ ਕੋਈ ਵੀ ਨਹੀਂ ਗਿਆ, ਡੋਲੀ ਤਾਂ ਗਈ ਨਹੀਂ ਉੱਥੇ, ਡੋਲੀ ਤਾਂ ਇੱਥੇ ਹੀ ਸੀਗੀ ਉਸ ਟਾਈਮ, ਅਮੈਰੀਕਾ 'ਚ ਸੀਗੀ, ਇਹ ਤਾਂ ਹੁਣ ਜਾ ਕੇ ਆਈ ਹੈ, ਪਤਾ ਨਹੀਂ ਕਿੰਨੇ 8-9 ਸਾਲਾਂ ਬਾਅਦ ਉੱਥੇ ਗਈ ਹੈ, ਤੇ ਇਹ ਇਹਨਾਂ ਨੂੰ ਪਤਾ ਸੀ, ਆ ਕੇ ਦੱਸਿਆ ਸਾਰੀ ਗੱਲ ਹੋਈ ਹੈ, ਉਸ ਤੋਂ ਬਾਅਦ ਮੈਂ ਦੱਸ ਕੇ ਇਹਨਾਂ ਨੂੰ ਗੱਲ ਕੀਤੀ ਵੀ ਠੀਕ ਹੈ ਚਲੋ ਅਸੀਂ ਗੱਲ ਕਰਾਂਗੇ। ਤੁਹਾਡੇ ਕੋਲ ਕੋਈ ਡਿਮਾਂਡ ਕੀਤੀ ਹੈ ਇਹਨਾਂ ਨੇ ਅਮਰੀਕਾ ਸੱਦਣ ਦੀ, ਕੋਈ 20 ਲੱਖ ਰੁਪਏ, 30 ਲੱਖ ਰੁਪਏ ਦੀ? ਦੇਖੋ ਜੀ, ਇਹਨੇ ਮੇਰੇ ਕੋਲ ਰੁਪਈਏ ਦਾ ਲਏ ਹੈ ਘੱਟੋ ਘੱਟ ਵੀ 30-35 ਲੱਖ, ਮੈਂ ਤੁਹਾਨੂੰ ਰਸੀਦ ਦੇ ਸਕਦਾ ਹੁੰਦੀ ਸਾਰੀ, ਠੀਕ ਹੈ। ਉੱਥੇ ਜਾ ਕੇ ਮੈਂ ਇਸ ਟਾਈਮ ਗਿਆ ਸੀ, ਮੇਰਾ ਨੇ ਪਾਸਪੋਰਟ ਰੱਖ ਲਿਆ, ਕਹਿੰਦੀ ਹੈ ਪਹਿਲਾਂ ਮਕਾਨ ਦਵਾ ਜਾਂ ਮੈਨੂੰ ਪੈਸੇ ਦੇ, ਉਸ ਤੋਂ ਪਹਿਲਾਂ ਮੈਂ ਇਹਨੂੰ 8 ਲੱਖ ਰੁਪਇਆ ਦੇ ਚੁੱਕਿਆ, ਇੱਕ ਮੇਰੇ ਕੋਲ ਹੈਗੀਆਂ ਸਾਰੀਆਂ ਇਹਨਾਂ ਦੀ ਡਿਟੇਲ ਹੈਗੀਆਂ, ਇਹਦੇ ਨਾਮ ਤੋਂ ਗਈਆਂ। 8-35 ਲੱਖ ਰੁਪਏ ਕਾਹਦੇ ਵਾਸਤੇ ਪੇ ਕੀਤੇ ਤੁਸੀਂ, 35 ਲੱਖ ਰੁਪਏ ਕਾਹਦਾ ਦਿੱਤਾ? ਇਹ ਪਹਿਲੀ ਵਾਰੀ ਸ਼ੁਰੂ ਤੋਂ ਹੀ ਮੈਨੂੰ ਕਹਿੰਦੀ ਹੈ ਜੀ, ਮੇਰੇ ਕੋਲ ਇੱਥੇ ਮੈਂ ਤੁਹਾਡੇ ਨਾਲ ਜਿਹੜੀ ਜ਼ਿੰਦਗੀ ਦਿਵਾਉਣੀ ਤਾਂ ਮੇਰੇ ਕੋਲ ਇੱਥੇ ਹੋਣਾ ਕੁਛ ਚਾਹੀਦਾ, ਮੈਨੂੰ ਤੁਸੀਂ ਪੈਸੇ ਭੇਜੋ। ਇਹਨਾਂ ਦੇ ਇੱਕ ਵਕੀਲ ਸੀ, ਉਹਨਾਂ ਦੇ ਮਾਰਫਤ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤੁਸੀਂ 10 ਲੱਖ ਦਿਓ, ਮੈਨੂੰ ਕਹਿੰਦਾ, ਇਹਨਾਂ ਨੇ ਮੇਰੇ ਕੋਲ ਵੀਡੀਓ ਕਾਲ ਕਰਾਈ ਸੀ ਉਹਨਾਂ ਕੋਲੋਂ। ਨਹੀਂ ਨਹੀਂ, ਇਹ ਤਾਂ ਤੁਸੀਂ ਜਦੋਂ ਤੁਹਾਡਾ ਡਿਸਪਿਊਟ ਹੋਇਆ, ਡਿਸਪਿਊਟ ਨੂੰ ਸੋਲਵ ਕਰਨ ਵਾਸਤੇ ਤੁਸੀਂ ਇਹ ਰਾਜੀਨਾਮੇ ਲਈ ਪੈਸੇ ਮੰਗੇ ਤੇ ਦਿੱਤੇ ਆ, ਉਦੋਂ ਹੋਇਆ ਇਹ? ਇਹਨਾਂ ਨੇ ਹਾਂਜੀ, ਇਹ ਕਹਿੰਦੀ ਜੀ ਮੈਨੂੰ ਤੁਸੀਂ ਪੈਸੇ ਦਿਓ, ਨਹੀਂ ਤਾਂ ਮੇਰੇ ਨਾਲ ਧਮਕੀ ਤਾਂ ਮਤਲਬ ਹਰੇਕ ਗੱਲ ਨਾਲ ਹੀ ਚੱਲਦੀ ਰਹਿੰਦੀ ਹੈ, ਥੋੜ੍ਹੀ ਦੇਰ ਮੈਂ ਇਹਨੂੰ ਮਨਾਉਂਦਾ ਰਿਹਾ ਹਮੇਸ਼ਾ, ਇਹ ਕਹਿੰਦੀ ਹੈ ਜੀ ਮੈਨੂੰ ਪੈਸੇ ਭੇਜੋ, ਫਿਰ ਮੈਂ ਉਹ $2,000 ਕਰਕੇ ਮੈਂ ਇਹਨੂੰ ਪੈਸੇ ਭੇਜਦਾ ਰਿਹਾ, ਲਗਾਤਾਰ ਭੇਜੇ, ਇੱਕ ਦਿਨ ਛੱਡ ਕੇ ਫਿਰ 15 ਦਿਨਾਂ ਵਿੱਚ ਐਵੇਂ ਕਰਕੇ 8-7 ਲੱਖ ਰੁਪਇਆ ਮੈਂ ਉਦੋਂ ਹੀ। ਤੁਸੀਂ ਹੁਣ ਤੱਕ 35 ਲੱਖ ਰੁਪਈਆ ਨੂੰ ਦੇ ਚੁੱਕੇ ਹੋ? ਹਾਂਜੀ ਹਾਂਜੀ, ਉਸ 10 ਲੱਖ 8 ਲੱਖ ਰੁਪਈਆ ਜਦੋਂ ਮੇਰਾ ਪਾਸਪੋਰਟ ਰੱਖਿਆ ਉੱਥੇ ਇਹਨੇ ਲਿਆ, ਫਿਰ ਮੈਨੂੰ ਘਰੇ ਟੋਰਚਰ ਕਰਦੀ ਰਹੀ, ਕਹਿੰਦੀ ਪੈਸੇ ਹੋਰ ਮੰਗਾ, ਮਾਮਾ ਜੀ ਲੜਕਾ ਮੇਰਾ ਦਿੱਲੀ ਰਹਿੰਦਾ, ਉਹਨੇ ਮੈਨੂੰ ਚੰਡੀਗੜ੍ਹ ਪੈਸੇ ਟ੍ਰਾਂਸਫਰ ਕੀਤੇ, ਉੱਥੋਂ ਅਸੀਂ ਦੋਨੋਂ ਲੈ ਕੇ ਆਏ ਹਾਂ, ਇਹਨਾਂ ਦੀ ਹਾਜ਼ਰੀ ਦੇ ਵਿੱਚ ਬੰਦਾ ਦੇ ਕੇ ਗਿਆ, 8 ਲੱਖ ਰੁਪਈਆ ਮੈਨੂੰ ਇਹਦੀ ਕਾਰ ਦੇ ਵਿੱਚ ਗਿਣਾ ਕੇ ਗਿਆ। ਜਗੇਸ਼ ਜੀ, ਤੁਹਾਨੂੰ ਟੋਰਚ ਜਿਹੜੇ ਕਰ ਰਹੇ ਸੀਗੇ, ਜਿਹੜੇ ਕੁੱਟਮਾਰ ਕਰ ਰਹੇ ਸੀਗੇ, ਇਹ ਦਿਨ ਨੂੰ ਕਰ ਰਹੇ ਸੀ ਜਾਂ ਰਾਤ ਨੂੰ ਕਰ ਰਹੇ ਸੀ ਜਾਂ ਸ਼ਾਮ ਨੂੰ, ਕਿਹੜੇ ਵੇਲੇ?
ਇਹ ਦਿਨੇ ਹੀ ਮੈਨੂੰ ਉਸ ਟਾਈਮ ਕੁੱਟਮਾਰ ਕੀਤੀ ਸੀ ਜੀ ਬਹੁਤ, ਇਹਨਾਂ ਦੇ ਲੜਕੇ ਦੇ ਸਾਹਮਣੇ ਕੀਤੀ ਹੈ, ਮੈਂ ਕੋਈ ਝੂਠ ਨਹੀਂ ਬੋਲਾਂ, ਲੜਕੇ ਨੂੰ ਪੁੱਛ ਲਓ ਕਿਹੜੀ ਗੱਲੋਂ ਲਗਾਤਾਰ ਮਾਰਿਆ, ਕਿਹੜੀ ਗੱਲੋਂ ਮਾਰਿਆ ਲਗਾਤਾਰ, ਮਤਲਬ ਇਹਨੇ ਗੱਲ ਕੁਛ ਵੀ ਨਹੀਂ, ਮੈਂ ਇਹਨੂੰ ਕਿਹਾ ਸੀ ਜਿਹੜਾ ਇਹਨੇ ਮੇਰਾ ਪਾਸਪੋਰਟ ਰੱਖ ਲਿਆ, ਮੈਨੂੰ ਕਿਹਾ ਪਾਸਪੋਰਟ ਦਾ ਮੇਰੀ ਆਈਡੀ ਹੈ ਉਹਦੇ 'ਚ ਤੈਨੂੰ ਰੱਖਣ ਦਾ, ਵੀ ਮੈਂ ਕੋਈ ਹਾਂ ਨਹੀਂ, ਮੈਂ ਤੀਸਰੀ ਵਾਰ ਤੇਰੇ ਕੋਲ ਆਇਆ, ਕਹਿੰਦੀ ਮੈਂ ਤੂੰ ਭੱਜ ਜਾਏਗਾ, ਇਹ ਕਰ ਜਾਏਗਾ, ਉਹ ਕਰ ਜਾਏਗਾ, ਮੈਨੂੰ ਪੈਸੇ ਨਹੀਂ ਦੇ ਕੇ ਜਾਏਗਾ, ਮੈਨੂੰ ਮਕਾਨ ਨਹੀਂ ਲੈ ਕੇ ਦੇ ਕੇ ਜਾਏਗਾ, ਜਦ ਤੱਕ ਮੈਂ ਚਾਹਾਂਗੀ ਉਦੋਂ ਤੱਕ ਮੇਰੇ ਕੋਲ ਪਾਸਪੋਰਟ ਰਹੇਗਾ, ਇਸ ਤੋਂ ਅਦਰਵਾਈਜ਼ ਨਹੀਂ ਦੇਵਾਂਗਾ। ਮੈਂ ਇੱਕ ਵਾਰੀ ਇਹਦਾ ਪਾਸਪੋਰਟ ਉੱਥੇ ਮੈਂ ਰੱਖਿਆ, ਤੁਹਾਡੇ ਆਪਣੇ ਤੁਹਾਡੇ ਰਿਲੇਸ਼ਨ ਜਿਹੜੇ ਆ ਤੁਸੀਂ ਫੇਰ ਵੀ ਕੰਟੀਨਿਊ ਰੱਖੇ ਆਪਣੇ ਫਿਜ਼ੀਕਲ ਰਿਲੇਸ਼ਨ? ਮੈਂ ਤੁਹਾਨੂੰ ਦੱਸ ਰਿਹਾ ਫਿਜ਼ੀਕਲ ਤਾਂ ਰਹੇ ਹੀ ਰਹਿੰਦੇ ਸੀਗੇ ਨਾਲ, ਜਦੋਂ ਇਹ ਮੇਰੇ ਨਾਲ ਹੀ ਉਸ ਟਾਈਮ ਇਹਨਾਂ ਦੇ ਘਰ ਹੀ ਰੁਕਿਆ ਮੈਂ ਦੋ ਨਾਲੇ, ਤੁਸੀਂ ਇੱਕ ਪਾਸੇ ਕਹਿੰਦੇ ਇੱਕ ਸਾਡੀ ਬਣਦੀ ਨਹੀਂ, ਇੱਕ ਨੂੰ ਕੁੱਟਦੇ ਆ ਮਾਰਦੇ ਆ ਤੁਹਾਡਾ ਪਾਣੀ ਖਤਮ ਹੋ ਜਾਂਦਾ ਆ, ਦੂਜੇ ਪਾਸੇ ਕਹਿੰਦੇ ਤੁਸੀਂ ਰਿਲੇਸ਼ਨ ਨੂੰ ਪਿਆਰ ਵੀ ਕਰਦੇ ਆ, ਆਈ ਡੋਂਟ ਨੋ ਤੁਸੀਂ ਕੀ ਕਰਦੇ ਆ? ਮੇਰਾ ਨਹੀਂ ਨਹੀਂ ਇਹਨਾਂ ਨੇ ਮੈਨੂੰ ਬਲੈਕਮੇਲ ਕਰਕੇ ਰੱਖਿਆ ਉੱਥੇ, ਪਾਸਪੋਰਟ ਰੱਖ ਲਿਆ, ਕਹਿੰਦੀ ਮੈਂ ਤੇਰਾ ਪਾਸਪੋਰਟ ਫਾੜ ਦਾਂਗੀ, ਮੈਨੂੰ ਲੈ ਗਈ ਕਹਿੰਦੀ ਹੈ ਮੇਰੇ ਭਰਾ ਤੋਂ। ਓਕੇ ਹੋਲਡ ਓਨ ਮਰ ਸਕਦੇ ਮਨਾਕਸ਼ੀ ਜੀ, ਟੈਲ ਮੀ ਵਨ ਥਿੰਗ, ਜੋ ਕਹਿ ਰਹੇ ਨੇ ਇਟ ਟਰੂ ਹੈ ਸਰ? ਬਿਲਕੁਲ ਵੀ ਨਹੀਂ ਤੁਹਾਨੂੰ ਲੱਗ ਰਿਹਾ ਸੁਣਨ ਚ, ਮੈਨੂੰ ਤਾਂ ਨਹੀਂ ਲੱਗ ਰਿਹਾ ਕੁਝ ਵੀ ਸੱਚ। ਇਹਨਾਂ ਦੀਆਂ ਚਾਰ ਸਿਸਟਰ ਸਰ, ਤਿੰਨ ਸਿਸਟਰ ਇੰਡੀਆ ਚ ਰਹਿੰਦੀਆਂ ਨੇ ਵਿਦ ਫੈਮਿਲੀ, ਔਰ ਬੜੇ ਹਾਈ ਫਾਈ ਲੈਵਲ ਤੇ ਹੈ, ਇਹਨਾਂ ਨੇ ਉਹਨਾਂ ਨੂੰ ਅਪਰੋਚ ਕਿਉਂ ਨਹੀਂ ਕੀਤਾ ਜੇ ਕੁਝ ਇਦਾਂ ਦਾ ਸੀ ਤਾਂ? ਮੈਂ ਕੀਤਾ, ਮੇਰੇ ਮਾਮੇ ਦੇ ਲੜਕੇ ਨੂੰ ਕਿਹਾ ਸੀਗਾ, ਕਿਉਂਕਿ ਇਹਨੇ ਉਸ ਨੇ ਮੇਰੇ ਕੋਲ ਨਹੀਂ, ਜੇ ਕੋਈ ਤੁਹਾਡਾ ਜੇ ਮਾਮੇ ਲੜਕੇ ਨੇ 7 ਲੱਖ ਰੁਪਏ ਮੰਗਾਇਆ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ, ਉਹਨਾਂ ਦਾ ਫੋਨ ਨੰਬਰ ਲੈ ਸਕਦੇ ਹੋ, ਮੈਂ ਤੁਹਾਡੀ ਗੱਲ ਕਰਾਂਗਾ। ਇਹਨਾਂ ਨੇ ਉਸੇ ਮੇਰੇ ਕੋਲ ਰੋਜ਼ ਪੈਸੇ ਮੰਗਦੀ ਸੀ, ਨਹੀਂ ਮੰਗਦੀ ਸੀ, ਸਵੇਰੇ ਬੈੱਡ ਦੇ ਆਦੇ ਨਾਲ ਹੀ ਗੱਡੀ ਦੇ ਤੇਰੇ ਪੈਸੇ ਨਹੀਂ ਆਏ, ਕੰਪਲੇਂਟ ਲੈਣ ਤੋਂ ਬਾਅਦ ਜਦੋਂ ਮੈਂ ਆਪਣੀ ਜ਼ਿੰਦਗੀ ਦਾ ਹੱਕ ਮੰਗ ਰਹੀ ਹਾਂ, ਜਿਹੜਾ ਕਹਿੰਦੇ ਮੇਰੇ ਪੈਸੇ ਕਬਾਏਗੇ, ਤੇਰੇ ਪੈਸੇ ਕਬਾਏਗੇ, ਤੂੰ ਤਾਂ ਐਸੇ ਰੋਜ਼ ਹੀ ਮਾਰਦਾ, ਮੈਂ ਕਿਹਾ ਜਸਟਿਸ ਮੰਗ ਰਹੀ ਹਾਂ, ਉਸ ਟਾਈਮ ਤੇ ਗੱਲਾਂ ਬਣਾਈਆਂ ਜਾ ਰਹੀਆਂ, ਸਿਰਫ ਗੱਲ ਨੂੰ ਬੜੀ ਸਿਟੀ ਨੇ ਆਪਣੇ। ਮਨਾਕਸ਼ੀ ਜੀ, ਤੁਸੀਂ ਹੁਣ ਜ਼ਿੰਦਗੀ ਵਿੱਚ ਕੀ ਚਾਹੁੰਦੇ ਹੋ ਤੇ ਤੁਹਾਡਾ ਜਿਹੜਾ ਰਾਜੀਨਾਮਾ ਹੋ ਜਾਵੇ, ਤੁਹਾਡੀ ਡਿਮਾਂਡ ਕੀ ਹੈ? ਸਰ ਇਹ ਬੰਦੇ ਬਹੁਤ ਜ਼ਿਆਦਾ ਕ੍ਰਿਮੀਨਲ ਨਿਕਲੇ ਹੈ, ਔਰ ਜੋ ਇਹ ਬੋਲ ਰਹੇ ਨੇ ਉਹ ਮੈਂ ਸਭ ਸੁਣ ਰਹੀ ਹਾਂ, ਇਸ ਲਈ ਮੇਰੀ ਜ਼ਿੰਦਗੀ, ਮੈਨੂੰ ਇਹ ਦੱਸਣਗੇ ਇਹਨਾਂ ਨੇ ਮੇਰੀ ਜ਼ਿੰਦਗੀ ਬਾਰੇ ਕਰਨਾ ਕੀ ਹੈ, ਕਿਉਂਕਿ ਅੱਜ ਤੱਕ ਤਾਂ ਝੂਠ ਹੀ ਚੱਲ ਰਿਹਾ। ਨਹੀਂ, ਤੁਹਾਡੀ ਡਿਮਾਂਡ ਕੀ ਹੈ ਮਨਾਕਸ਼ੀ ਜੀ? ਯੂ ਆਰ ਵੈਰੀ ਰਿਸਪੈਕਟਡ ਫਾਰ ਮੀ, ਬੋਥ ਪਾਰਟੀ। ਮੇਰੀ ਡਿਮਾਂਡ ਇਹ ਹੈ ਕਿ ਜਿਹੜੇ ਵੀ NRI ਲੋਕ ਬਾਹਰ ਜਾ ਕੇ ਲੜਕੀਆਂ ਨਾਲ ਧੱਕਾ ਕਰਕੇ ਜਾਂਦੇ ਹੋ, ਦੁਬਾਰਾ ਇੰਡੀਆ 'ਚ ਨਹੀਂ ਆਉਣਗੇ, ਅਗਰ ਆਉਣਗੇ ਤਾਂ ਜਿਸ ਦਾ ਜੇਲ੍ਹ 'ਚ ਜਾਣਗੇ, ਉਹ ਇੱਥੇ ਨਹੀਂ ਆ ਸਕਦੇ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਮੈਂ ਆਪਣੇ ਮਰਨ ਤੱਕ ਕੋਸ਼ਿਸ਼ ਕਰੂੰਗੀ ਕਿ ਮੈਨੂੰ ਜਸਟਿਸ ਮਿਲੇ, ਮੇਰੇ ਨਾਲ 10 ਲੜਕੀਆਂ ਨੂੰ ਹੋਰ ਵੀ ਜਸਟਿਸ ਮਿਲੇ। ਤੁਸੀਂ ਜਸਟਿਸ ਕੀ ਚਾਹੁੰਦੇ ਹੋ? ਤੁਸੀਂ ਜਸਟਿਸ ਵਿੱਚ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ? ਰੀਅਲ ਵਾਈਫ, ਜਿਹੜੀ ਫਰਸਟ ਵਾਈਫ ਹੈ ਜਿਹੜੀ, ਉਹਨਾਂ ਦੀ ਤੁਹਾਨੂੰ ਅਗਰ ਮੈਂ ਤੁਸੀਂ ਕਹੋ ਤਾਂ ਮੈਨੂੰ ਜਿਹੜੇ ਉਹਨਾਂ ਨੇ ਕੋਰਟ ਪੇਪਰ ਲਗਾਏ, ਉਹਨਾਂ ਦੀ ਸਾਰੀ ਕਾਪੀਆਂ ਫਾਰਵਰਡ ਕਰਦੀਆਂ, ਜੋ ਇਹ ਮੇਰੇ ਨਾਲ ਕਰਕੇ ਗਏ ਆ, ਮੈਂ ਅਵੇਅਰ ਨਹੀਂ ਸੀ, ਸੇਮ ਸਟੋਰੀ ਉਹੀ ਨਿਕਲੀ, ਉਹਨਾਂ ਨੇ ਵੀ ਕੋਰਟ ਨੋ ਆਈ ਅੰਡਰਸਟੈਂਡ। ਬਸ ਜੀ, ਮੇਰੇ ਕੋ ਪਲੀਜ਼ ਬੋਲਨੇ ਕਾ ਮੌਕਾ ਦਿਆ ਜਾਏ ਇੱਕ ਵਾਰ। ਆਪਣੀ ਪੈਨਾ ਦੇ ਪਿੱਛੇ ਲੱਗ ਕੇ ਓਕੇ ਗੋ ਹੈਡ ਓਕੇ ਉਹਨੇ ਕੀ ਲਿਖਿਆ ਸਰ? ਓਕੇ ਔਰ ਓਕੇ ਮਨਾਕਸ਼ੀ ਜੀ, ਹੋਲਡ ਔਨ ਪਲੀਜ਼। ਓਕੇ ਗੋ ਹੈਡ ਆਪਣੀ ਡੋਲੀ ਜੀ, ਗੋ ਹੈਡ। मैं आपसे एक रिक्वेस्ट करूंगी कि जब मैं बोलू ना तो मीनाक्षी जी से ये बोलो कि बीच में इंटरफेयर मत करें, मुझे पूरी बात कहने का मौका दिया जाए। ओके, नो प्रॉब्लम मीनाक्षी जी, प्लीज काइंडली। इसने दो मिनट पहले ये कहा कि मुझे तब तलाक का पता चला जब मैं हनुमानगढ़ जुलाई में गई, ये बोलती है, अभी बोली दो मिनट पहले। ये जो एफिडेविट बनाया है उसमें ये बोलती है कि मई 10 को मुझे पहली बार पता चला कि मैं ये डिवोर्सी नहीं है। मार्च 26 को जो कि मैं व्हाट्सएप पे ऑडियो भेज चुकी हूँ, तब ये मेरे को बोलती है कि डिवोर्सी नहीं है, मुझे पता चल गया। इससे पहले पूछो, इसकी एक स्टेटमेंट है क्या? चार स्टेटमेंट है। कभी कहती मुझे जुलाई में पता चला, कभी कहती मई 10 में मेरे को पता चला, कभी कहती मेरे को पता ही नहीं था। इससे पहले ये पूछ लो उसको पता कब था डिवोर्सी नहीं था, पहले ये पूछ लो, मेरा सवाल इससे कर लो। हाँ जी मीनाक्षी जी बोलिए। हाँ जी सर, कल मैंने अपनी स्टेटमेंट बता दिया था कि जब मैरिज रजिस्टर करवाने गए उसी टाइम पता चल गया था ये बंदा डिवोर्सी नहीं है। हनुमानगढ़ जाके ये पता चला था कि इस बंदे की पहली वाइफ ने भी DV एक्ट का केस किया हुआ, जिसका कल मैंने आपको तुम पहली वाइफ को छोड़ो, तुम अपनी और दूसरी बात ये जो बोल रही है लेडी, इसका तो ये तो कह रही है कि मेरी कोई इंटरफेरेंस ही नहीं है, अब ये खड़ी है इसको शेल्टर करने के लिए। 376 अपने शादीशुदा भाई की शादियों में नाच रहे हैं, ठीक है, शादीशुदा भाई की शादियों में, इनका जीजा भी हमारे पास वीडियो क्लिप्स है जो अपने घर ले जाके इन्होंने पार्टियां करी हैं। अगर हमें इस बंदे ने एफिडेविट, इस बंदे ने जिसके बारे में ये योगेश कुमार के बारे में बात कर रही है ना, योगेश कुमार ने अमेरिका से सर्टिफाइड करके कॉम्प्रोमाइज डीड भेजी जिसमें लिखा मेरी बहनें और मैं बराबर जिम्मेवार हूँ, कृपा करके मुझे माफ कर दिया जाए। वो डीड इसके भाई ने भेजी है, इसके भाई के साइन है, इसकी इन्हीं की अमेरिका से वो रजिस्टर्ड होके आई है जब अटॉर्नी साइन होके, वो भी आपको सेंड कर दी जाएगी। चलो मैं मान लेती हूँ, एक सवाल मेरा और भाई का है, इनको चुप कर जाए।
जब इसने जनवरी 2020 में हाई कोर्ट में केस फाइल किया था योगेश के अगेंस्ट कि ये मेरा रेप करके गया है, ये भगोड़ी है, ये मेरे साथ धोखाबाजी, तो फरवरी 2020 में ये मेरा भाई इसी के साथ इसी घर में सात दिन रहता है, केस तो जनवरी 2020 में हुआ था, उसके बाद ये मेरे भाई को फिर बुलाती है अगस्त बिल्कुल आया माफी मांगी घर में, तो भी आएगा जब ये भगोड़ी जब बंदा फंसता है तो माफी मांगने आएगा हमारे घर ही आएगा, जब ये भगोड़ी है, ये धोखेबाज है, ये रेपिस्ट है, तो उसके बाद भी आप इसके साथ रिलेशन कंटिन्यू तो तुम लोग इंडिया में आते हो जब आपको पता था ये धोखे आपने वीडियो मैंने जो आपके पास सम्मानित हो गए हाईकोर्ट जब इतना बंदा धोखेबाज है प्रूफ आपने पुलिस जो तुम्हारी लोकल सिस्टर बैठी है वो प्रूफ कर ले, जब आपके ही घर में आपके छत के नीचे ये दो महीने रह के गया बंदा तो इसको हाई कोर्ट में क्यों नहीं लेके गई पुलिस को तो आज भी रखेंगे घर का बंदा बंदा बने मॉलों में घूम रही थी पता ही नहीं दूसरी की लाइफ के साथ खिलवाड़ रही थी फीड करो सिस्टम नो।